फ्रेंड्स, वेलकम बैक टू माय यूट्यूब चैनल सीरत वलोग। जिमें कि तुहानू सबनू पता है कि कल मैं वीडियो पाई सी, जिस दे उत्ते तुहानू मैं दस दिता सी कि एडमिशन एमए दियां स्टार्ट हो चुकी हैं। यूजी ते पीजी दियां दोनों दी एडमिशन स्टार्ट हो चुकी हैं। यू सोल वाले दी भी एडमिशन स्टार्ट हो चुकी है, पीयू वाले दी भी स्टार्ट हो चुकी है, रेगुलर वाले दी भी स्टार्ट हो चुकी है, प्राइवेट वाले दी भी स्टार्ट हो चुकी है। सब दी तुहाडियां एडमिशन स्टार्ट हो चुकी ने, जो भी पीजी ते यूजी डिप्लोमा या कोर्स कुछ भी करना चाहते हैं। ठीक है, जो मेन क्वेश्चन आ रहा है कि साडा पेपर होणगे कि नहीं होणगे, तुसीं वरी ना करो, मे बी अगर होए तां तुहानू दस देणगे। वैसे तां ना बराबर एडमिशन उन्होंने स्टार्ट कर दी है। दूसरा डीएमसी आ चुके हैं, यूएसएल वाले दे अपने डीएमसी कलेक्ट कर लो। सब तो पहला जे कर दूसरी किसी ने मेरा चैनल सब्सक्राइब नहीं किया, प्लीज सब्सक्राइब कर दो। लेटेस्ट वीडियो पाने लिए मैं हूँ नवा एक काम शुरू कर जा रही हूँ, वीडियोज के नाल नाल लेके मैं जॉब्स रिलेटेड भी अपडेशन तुम्हें रोज भी पा दिया करेंगे। मैं हूँ होप कर अपने आप तो होप कर दी कि मैं रोज ही तुम्हें वीडियो अपलोड करके देव कोई ना कोई। सो अज मेरा मकसद है वीडियो अपलोड करन दा, वह मकसद है कि मैं तुहानू सबनू अपना एमए थर्ड समेस्टर दा सिलेबस बारे दसना। जिमें कि मैं पहला ही दो समेस्टर दे सिलेबस पा चुकी हाँ पंजाबी दे, ते हुण जो थर्ड समेस्टर दा सिलेबस मैं अज तुहाडे नाल रूबरू करान जा रही हाँ, तो सर तुसीं ओह सिलेबस अपना देख लियो। तो आई होप कि तुहानू समझ लगे मैं जो कि बोल के वर्बली तो तुहानू इंपोर्टेंट क्वेश्चन इंपोर्टेंट सब्जेक्ट चूज करन दे बारे दसंग किहड़ा तुहानू करना चाहिए, बाकी तुहाडे उत्ते डिपेंड होएगा तुसीं किहड़ा करना चाहते हो। मेरे अकॉर्डिंग मैं तुहानू अपनी प्रेफरेंस दसूंगी कि सब्जेक्ट ईजी है तो कि बेनीफिशियल है, तुसीं उसनू चूज कर सकते हो। ठीक है, सो आप ज्यादा गल्ला नहीं करते क्योंकि मैं ज्यादा गल्ला मार रही हूँ। सो आप अपनी सिलेबस के उत्ते आने हैं। ओके, जो कि तुहाडा फर्स्ट जो सब्जेक्ट आएगा वो हैगा भाषा विज्ञान ते पंजाबी भाषा। ठीक है, ये भी तीन यूनिट्स होणगे जो कि तुहानू पहला वांगू आंदा पेपर हमेशा उदा ही आएगा। पहले यूनिट विच होएगा भाषा ते भाषा विज्ञान, दूजे यूनिट विच होएगा पंजाबी भाषा की संरचना ते ध्वनि विज्ञान रूप विज्ञान, बाकी थर्ड जिहड़ा हुंदा है तुहाडा उह ही शॉर्ट क्वेश्चनस हो जाणगे। पहला जिहड़ा भाषा ते भाषा विज्ञान दे विच इही जिहड़ा सब्जेक्ट है तुहाडा थोड़ा जिहा वड्डा होएगा, इहदे टॉपिक ज्यादा होणगे। इहदे विच जिहड़ा पहला यूनिट दे विच आएगा इहदे विच तुसीं भाषा ते भाषा विज्ञान की संरचना करनी है, उहदा चिहन प्रणाली दे रूप करने ने, भाषा ते उचार करने ने, चिहन ते चिहनत चिहनित दे उत्ते गल करनी है, विन्यास मूलक सहचारी संबंधा दे गल करनी है, एकालकता ते दुकालकता दे गल करनी है। एक टॉपिक मतलब इहदे विच तुहाडे काफ़ी पांच टॉपिक हो जाणगे, तुहाडे विच पहले यूनिट दे पंज टॉपिक दे विच पांच टॉपिक तुहानू कवर करने, मतलब पांच क्वेश्चन हो जाणगे। दूसरा जिहड़ा रूपांतरी व्याकरण बारे गल करनी है, भाषाई समर्था ते निभाव बारे गल करनी है, रूपांतर बारे गल करनी है, ते गहन संरचना बारे ते सतही संरचना बारे गल करनी है। थर्ड दे विच प्रकारजी भाषा विज्ञान ते गल करनी है, भाषा दा संचार मॉडल, ये इंपोर्टेंट क्वेश्चन है, करना ही करना है भाषा दा संचार मॉडल। फिर भाषा सभ्याचार ते साहित्य उत्ते गल करनी है, इहदे विच साडे दो टॉपिक बन गए। ते जिहड़ा सैकंड यूनिट दे विच आ जाएगा पंजाबी भाषा की संरचना, ਧੁਨੀ ਵਿਗਿਆਨ ਤੇ ਰੂਪ ਵਿਗਿਆਨ। ਪਹਿਲੇ ਅਸੀਂ ਭਾਸ਼ਾ ਤੇ ਭਾਸ਼ਾ ਵਿਗਿਆਨ ਵਾਲੀ ਗੱਲ ਕੀਤੀ, ਹੁਣ ਧੁਨੀ ਤੇ ਰੂਪ ਵਿਗਿਆਨ ਵਾਲੀ ਕਰਾਂਗੇ। ਇਹ ਜਿਹੜਾ ਤੁਹਾਨੂੰ ਤੁਹਾਡਾ ਆ ਕਿ ਜੋ ਕਿ ਪੰਜਾਬੀ ਦੀ ਗਰਾਮਰ ਦੀ ਬੁੱਕ ਵਿੱਚ ਵੀ ਮਿਲ ਜਾਏਗਾ। ਠੀਕ ਹੈ, ਧੁਨੀ ਵਿਗਿਆਨ ਦੇ ਬਾਰੇ ਗੱਲ ਕਰਨੀ ਕਿ ਧੁਨੀ ਵਿਗਿਆਨ ਹੁੰਦਾ ਕੀ, ਉਹਦੀ ਪਰਿਭਾਸ਼ਾ, ਉਹਦੇ 70 ਅਧਿਐਨ ਬਾਰੇ ਗੱਲ ਕਰਨੀ ਹੈ, ਧੁਨੀ ਉਚਾਰਨ ਬਾਰੇ ਗੱਲ ਕਰਨੀ ਹੈ, ਵਾਰਵਰਤਾ ਅਤੇ ਤੀਬਰਤਾ ਉੱਤੇ ਗੱਲ ਕਰਨੀ ਹੈ, ਪਿੱਚ ਦੇ ਉੱਤੇ ਗੱਲ ਕਰਨੀ ਹੈ, ਪੰਜਾਬੀ ਦੀ ਸਵਰ ਅਤੇ ਵਿਅੰਜਨ ਧੁਨੀਆਂ ਦੀ ਉਚਾਰਨੀ ਸੰਰਚਨਾ ਉੱਤੇ ਗੱਲ ਕਰਨੀ ਹੈ। ਠੀਕ ਹੈ, ਉਹਨਾਂ ਬਾਰੇ ਗੱਲ ਕਰਨੀ ਹੈ। ਦੂਸਰੇ ਟੌਪਿਕ ਦੇ ਵਿੱਚ ਧੁਨੀ ਵਿਉਪਤ, ਮਤਲਬ ਪੰਜਾਬੀ ਧੁਨੀ ਵਿਉਪਤ ਦੀ ਗੱਲ ਕਰਨੀ ਹੈ, ਧੁਨੀ ਗ੍ਰਾਮ ਦਾ ਸੰਕਲਪ ਕੀ ਹੁੰਦਾ ਉਸ ਬਾਰੇ ਗੱਲ ਕਰਨੀ, ਧੁਨੀ ਪੰਜਾਬੀ ਭਾਸ਼ਾ ਦੀ ਧੁਨੀ ਵਿਉਂਤ ਦੀ ਗੱਲ ਕਰਨੀ, ਅਖੰਡੀ ਧੁਨੀ ਅਖੰਡੀ ਧੁਨੀ ਸੁਰ ਪ੍ਰਣਾਲੀ ਵਾਕ ਸੁਰ ਅਨੁਨਾਸਿਕ ਸੰਗਮ ਪੰਜਾਬੀ ਭਾਸ਼ਾ ਦੀ ਉਚਾਰੀ ਖੰਡਨ ਸੰਰਚਨਾ, ਇਹ ਸਾਰੇ ਤੁਹਾਨੂੰ ਪੰਜਾਬੀ ਦੀ ਗਰਾਮਰ ਦੇ ਵਿੱਚ ਮਿਲਣਗੇ ਟੌਪਿਕ, ਜੋ ਕਿ ਮਤਲਬ ਡਿਟੇਲ ਦੇ ਵਿੱਚ ਵੈਸੇ ਤੁਹਾਨੂੰ ਇਹ ਮਿਲਣਗੇ, ਦਸਵੀਂ ਦੀ ਬੁੱਕ ਦੇ ਵਿੱਚ ਹਮੇਸ਼ਾ ਹੀ ਹੁੰਦੇ ਨੇ ਇਹ ਟੌਪਿਕ। ਤੀਸਰਾ ਟੌਪਿਕ ਦੇ ਵਿੱਚ ਪੰਜਾਬੀ ਰੂਪ ਵਿਗਿਆਨ ਤੇ, ਮਤਲਬ ਉਹਦੇ ਰੂਪ ਦੇ ਉੱਤੇ ਗੱਲ ਕਰਨੀ ਹੈ, ਤੇ ਰੂਪ ਗ੍ਰਾਮ ਦਾ ਸੰਕਲਪ ਬਾਰੇ ਗੱਲ ਕਰਨੀ, ਉਹਦੀ ਪਛਾਣ ਬਾਰੇ ਗੱਲ ਕਰਨੀ, ਪੰਜਾਬੀ ਭਾਸ਼ਾ ਸ਼੍ਰੇਣੀ ਦੀ ਗੱਲ ਕਰਨੀ ਹੈ, ਪੰਜਾਬੀ ਸ਼ਬਦ ਰਚਨਾ ਤੇ ਰੂਪਾਂਤਰ ਬਾਰੇ ਗੱਲ ਕਰਨੀ, ਅਗੇਤਰ ਪਿਛੇਤਰ ਦੀ ਗੱਲ ਕਰਨੀ, ਵਿਉਤਪਤੀ ਤੇ ਵਿਕਾਰ ਦੇ ਉੱਤੇ ਗੱਲ ਕਰਨੀ। ਇਹ ਤੁਹਾਡਾ ਜੋ ਕੀ ਆ ਫਸਟ ਸਬਜੈਕਟ ਹੋ ਜਾਏਗਾ ਭਾਸ਼ਾ ਵਿਗਿਆਨ ਤੇ ਪੰਜਾਬੀ ਭਾਸ਼ਾ। ਠੀਕ ਹੈ, ਫਿਰ ਨੈਕਸਟ ਜੋ ਹੈ ਤੁਹਾਡਾ ਉਹ ਸਬਜੈਕਟ ਹੈਗਾ ਆ ਦਸਵਾਂ ਸਬਜੈਕਟ, ਮਤਲਬ ਕਿ ਤੁਹਾਡੇ ਥਰਡ ਸਮੈਸਟਰ ਦਾ ਸੈਕਿੰਡ ਸਬਜੈਕਟ ਹੈਗਾ ਕੰਪਲਸਰੀ, ਸੱਭਿਆਚਾਰ ਲੋਕਧਾਰਾ ਪੰਜਾਬੀ ਸੱਭਿਆਚਾਰ, ਸੱਭਿਆਚਾਰ ਲੋਕਧਾਰਾ ਪੰਜਾਬੀ ਸੱਭਿਆਚਾਰ। ਇਹ ਮੇ ਵੀ ਥੋੜ੍ਹਾ ਬਹੁਤਾ ਠੀਕ ਰਹੇਗਾ ਉਸਦੇ ਅਕੋਰਡਿੰਗ,
ਭਾਗ ਪਹਿਲੇ ਦੇ ਵਿੱਚ ਆ ਜਾਏਗਾ, ਸੱਭਿਆਚਾਰ ਬਾਰੇ ਆ ਜਾਏਗਾ, ਲੋਕਧਾਰਾ ਬਾਰੇ ਆ ਜਾਏਗਾ, ਉਹਦੇ ਸਿਧਾਂਤਕ ਪੱਖ ਬਾਰੇ ਆ ਜਾਏਗਾ। ਠੀਕ ਹੈ, ਇਹਦੇ 'ਚ ਤੁਹਾਨੂੰ ਲੌਂਗ ਕੁਸ਼ਚਨ ਆ ਜਾਏਗਾ। ਦੂਜੇ ਵਿੱਚ ਆ ਜਾਏਗਾ ਪੰਜਾਬੀ ਸੱਭਿਆਚਾਰ ਦਾ ਅਧਿਐਨ। ਠੀਕ ਹੈ, ਹੁਣ ਅਸੀਂ ਯੂਨਿਟ ਵਾਈਜ਼ ਪੜ੍ਹਦੇ ਹਾਂ ਕਿ ਕੀ ਹੋਏਗਾ ਇਸ ਦੇ ਵਿੱਚ। ਸਭ ਤੋਂ ਪਹਿਲਾਂ ਫਸਟ ਯੂਨਿਟ ਦੇ ਵਿੱਚ ਆ ਜਾਏਗਾ ਸੱਭਿਆਚਾਰ ਅਤੇ ਲੋਕਧਾਰਾ। ਇਹਦੇ ਵਿੱਚ ਸੱਭਿਆਚਾਰ ਦੇ ਸਿਧਾਂਤਕ ਪੱਖ ਆ ਜਾਣਗੇ। ਠੀਕ ਹੈ, ਸੱਭਿਆਚਾਰ ਦੀ ਪ੍ਰਕਿਰਤੀ ਆ ਜਾਏਗੀ, ਵਿਸ਼ੇਸ਼ਤਾ ਆ ਜਾਏਗਾ, ਉਹਦੇ ਅੰਗ ਆ ਜਾਣਗੇ, ਪੱਖ ਆ ਜਾਣਗੇ। ਸੱਭਿਆਚਾਰ ਵਿਗਿਆਨ ਬਾਰੇ, ਸੱਭਿਆਚਾਰ ਵਿਗਿਆਨ ਦੇ ਮੂਲ ਸੰਕਲਪ ਬਾਰੇ ਦੱਸਣਾ, ਸੱਭਿਆਚਾਰ ਦੇ ਪਰਿਵਰਤਨ ਅਤੇ ਨਿਯਮ ਦੱਸਣੇ ਆ। ਸਿੰਪਲ, ਠੀਕ ਹੈ, ਇਹ ਪਲੱਸ ਟੂ 'ਚ ਤੁਸੀਂ ਸਭ ਨੇ ਪੜ੍ਹਿਆ ਹੋਏਗਾ। ਫਿਰ ਅਗਲਾ ਟੋਪਿਕ ਆ ਜਾਏਗਾ ਲੋਕਧਾਰਾ ਦੀ ਪ੍ਰਕਿਰਤੀ, ਵਿਸ਼ੇਸ਼ਤਾ, ਲੋਕਧਾਰਾ ਦੇ ਅੰਗ, ਪੱਖ, ਲੋਕਧਾਰਾ ਜਿਵੇਂ ਕਿ ਸੱਭਿਆਚਾਰ ਦੇ, ਇਸੇ ਤਰ੍ਹਾਂ ਲੋਕਧਾਰਾ ਦੇ ਆ ਜਾਣਾ। ਵਿਗਿਆਨ ਦੇ ਲੋਕਧਾਰਾ ਦੇ ਮੂਲ ਸੰਕਲਪ ਆ ਜਾਣੇ ਆ। ਉਹਦੇ ਵਿੱਚ ਮੂਲ ਸੰਕਲਪ 'ਚ ਉਹਨਾਂ ਨੇ ਦਿੱਤੇ ਵੀ ਹੋਇਆ ਲੋਕ ਮਨ, ਲੋਕ ਰੂੜੀ, ਲੋਕ ਸੰਸਕ੍ਰਿਤੀ, ਲੋਕ ਵਿਸ਼ਵਾਸ। ਠੀਕ ਹੈ, ਫਿਰ ਆ ਜਾਏਗਾ ਥਰਡ, ਸੱਭਿਆਚਾਰ ਅਤੇ ਸਾਹਿਤ। ਇਹਨਾਂ ਨੂੰ ਮਿਲਾ ਕੇ ਕਰਨਾ ਸੱਭਿਆਚਾਰ ਅਤੇ ਸਾਹਿਤ ਨੂੰ, ਅਤੇ ਇਹਦੇ ਵਿੱਚ ਲੋਕਧਾਰਾ ਅਤੇ ਸਾਹਿਤ ਬਾਰੇ ਦੱਸਣਾ ਆ। ਇਹਨਾਂ 'ਚ ਅੰਤਰ ਸੰਬੰਧ ਦੱਸਣੇ ਆ। ਠੀਕ ਹੈ, ਅੰਤਰ ਅਤੇ ਸੰਬੰਧ ਦੱਸਣੇ ਆ। ਦੂਸਰੀ ਯੂਨਿਟ ਦੇ ਵਿੱਚ ਆ ਜਾਏਗਾ ਪੰਜਾਬੀ ਸੱਭਿਆਚਾਰ ਦਾ ਅਧਿਐਨ। ਉੱਪਰ ਜਿਹੜਾ ਅਸੀਂ ਕੀਤਾ ਸੱਭਿਆਚਾਰ ਅਤੇ ਲੋਕਧਾਰਾ ਦੇ ਸਿਧਾਂਤਕ ਪੱਖ ਬਾਰੇ ਕੀਤੀ, ਹੁਣ ਅਸੀਂ ਪੰਜਾਬੀ ਸੱਭਿਆਚਾਰ ਦਾ ਅਧਿਐਨ ਕਰਾਂਗੇ। ਇਹਦੇ ਵਿੱਚ ਪੰਜਾਬੀ ਸੱਭਿਆਚਾਰ ਦਾ ਨਿਕਾਸ ਬਾਰੇ ਪੜ੍ਹਾਂਗੇ, ਵਿਕਾਸ ਬਾਰੇ ਕਿ ਕਿੱਦਾਂ ਬਣਿਆ ਪੰਜਾਬੀ ਦਾ ਨਿਕਾਸ, ਵਿਕਾਸ ਕਿਵੇਂ, ਨਿਖੇੜਵੇਂ ਲੱਛਣ ਕਿਹੜੇ ਨੇ, ਉਹਨਾਂ ਬਾਰੇ ਗੱਲ ਕਰਾਂਗੇ ਅਸੀਂ। ਵਿਸ਼ਵੀਕਰਨ ਦਾ ਵਰਤਾਰਾ, ਪੰਜਾਬੀ ਸੱਭਿਆਚਾਰ ਦੀ ਸਥਿਤੀ, ਉਹੀ ਹੈ ਵਿਸ਼ਵੀਕਰਨ, ਜਿਵੇਂ ਕਿ ਮਾਡਰਨਾਈਜੇਸ਼ਨ ਹੋ ਰਹੀ ਹੈ, ਉਹਦੇ ਸੱਭਿਆਚਾਰ ਦੀ ਸਥਿਤੀ ਕੀ ਸਾਡੀ ਰਹੀ ਹੈ, ਪੰਜਾਬੀ ਸੱਭਿਆਚਾਰ ਦੇ ਨਵੇਂ ਬਦਲਦੀਆਂ ਵਗਾਰਾਂ। ਠੀਕ ਹੈ, ਜੋ ਕਿ ਮਾਡਰਨਾਈਜੇਸ਼ਨ ਆ, ਵੈਸਟਰਨਾਈਜੇਸ਼ਨ ਆ, ਜੋ ਸਾਡੇ ਵਿੱਚ ਬਦਲਾਵ ਆ ਰਿਹਾ ਉਸ ਬਾਰੇ ਗੱਲ ਕਰਾਂਗੇ। ਫਿਰ ਅੱਗੇ ਪੰਜਾਬੀ ਪਰਿਵਾਰ ਦੀ ਬਣਤਰ, ਸਿੰਪਲ ਹੈ ਵਾਲਾ ਤੁਹਾਡਾ ਸਬਜੈਕਟ, ਬਹੁਤ ਸਿੰਪਲ ਹੈ। ਬਣਤਰ ਕੀ ਹੈ, ਪੰਜਾਬੀ ਦੇ ਸਾਖ ਸਕੀਰੀ ਸੰਬੰਧ, ਸੱਭਿਆਚਾਰ ਮੂਲ, ਠੀਕ ਹੈ, ਫਿਰ ਵਿਧਾਨ, ਪਰੰਪਰਾ ਪੰਜਾਬੀ ਪਿੰਡਾਂ ਦੀ ਭੂਗੋਲਿਕ ਬਣਤਰ ਕਿੱਦਾਂ ਦੀ ਹੁੰਦੀ ਹੈ, ਦਿਸ ਇਜ਼ ਇੰਪੋਰਟੈਂਟ, ਪੰਜਾਬੀ ਪਿੰਡਾਂ ਦੀ ਸੱਭਿਆਚਾਰਕ ਬਣਤਰ ਕਿੱਦਾਂ ਦੀ ਹੁੰਦੀ ਹੈ, ਠੀਕ ਹੈ, ਉਸ ਬਾਰੇ ਅਸੀਂ ਗੱਲ ਕਰਾਂਗੇ। ਫਿਰ ਪੰਜਾਬੀ ਪਿੰਡਾਂ ਦੀ ਪ੍ਰਮੁੱਖ ਸੰਸਥਾਵਾਂ ਕਿਹੜੀਆਂ ਹੁੰਦੀਆਂ ਨੇ, ਠੀਕ ਹੈ, ਇਹਨਾਂ ਬਾਰੇ ਕਰਾਂਗੇ। ਇਹ ਤੁਹਾਡੇ 2 ਯੂਨਿਟ ਦੇ ਵਿੱਚ ਹੋ ਜਾਣਗੇ। ਠੀਕ ਹੈ, ਉਸ ਤੋਂ ਬਾਅਦ ਤੁਹਾਨੂੰ ਜੋ ਤੁਹਾਡੇ ਸ਼ੋਰਟ ਕੁਸ਼ਚਨ ਆਉਂਦੇ ਉਹ ਆ ਜਾਣਗੇ। ਇਹ ਹੋ ਗਿਆ ਤੁਹਾਡਾ ਸੈਕਿੰਡ ਸਬਜੈਕਟ ਕੰਪਲਸਰੀ। ਓਕੇ, ਇਸ ਤੋਂ ਬਾਅਦ ਤੁਹਾਨੂੰ ਆਪਸ਼ਨਲ ਆਉਣਗੇ। ਇਸ ਤੋਂ ਬਾਅਦ ਤੁਹਾਡਾ ਜਿਹੜਾ ਪਰਚਾ 11ਵਾਂ ਆ ਗਿਆ, ਆਪਸ਼ਨਲ ਦੇ ਵਿੱਚ 2 ਸਬਜੈਕਟ ਆਉਣਗੇ। ਇਹਦੇ ਵਿੱਚ ਆ ਜਾਏਗਾ ਆਧੁਨਿਕ ਪੰਜਾਬੀ ਕਵਿਤਾ, ਪਾਰਟ 1 ਆ ਜਾਏਗਾ, ਅਤੇ ਦੂਜਾ ਤੁਹਾਨੂੰ ਸਬਜੈਕਟ ਆ ਜਾਏਗਾ ਆਧੁਨਿਕ ਪੰਜਾਬੀ ਬਿਰਤਾਂਤ ਕਵਿਤਾ ਭਾਗ 1। ਇਹਨਾਂ ਦੋਨਾਂ 'ਚੋਂ ਤੁਸੀਂ ਆਪਣੇ ਅਕੋਰਡਿੰਗ ਚੂਜ਼ ਕਰਨਾ ਕਿ ਤੁਸੀਂ ਕਵਿਤਾ ਕਰਨੀ ਹੈ ਕਿ ਬਿਰਤਾਂਤ ਕਵਿਤਾ ਕਰਨੀ ਹੈ। ਜਿਹੜੀ ਕਵਿਤਾ ਪਾਰਟ 1 ਦੇ ਵਿੱਚ ਇਹਦਾ ਸਿਲੇਬਸ ਪੜ੍ਹਦੇ ਹਾਂ, ਪਹਿਲਾਂ ਸਭ ਤੋਂ ਪਹਿਲਾਂ ਆ ਜਾਏਗਾ ਇਹਦੇ ਵਿੱਚ ਸਿਧਾਂਤ, ਇਤਿਹਾਸਕ ਪ੍ਰਵਿਰਤੀਆਂ, ਕਾਵਿਤਾਰਾਵਾਂ, ਪ੍ਰਾਪਤੀਆਂ, ਉਹੀ ਹੈ। ਅਤੇ ਇਹਦੇ ਵਿੱਚ ਤੁਹਾਨੂੰ ਉਹਦੇ ਬਾਰੇ ਦੱਸਣਾ ਹੋਏਗਾ, ਉਹਦੇ ਆਧੁਨਿਕਤਾ ਬਾਰੇ, ਆਧੁਨਿਕ ਪੰਜਾਬੀ ਕਵਿਤਾ ਬਾਰੇ ਦੱਸਣਾ ਹੋਏਗਾ, ਪੰਜਾਬੀ ਕਾਵਿਤਾਰਾਵਾਂ ਬਾਰੇ, ਰੂਪਾਕਾਰ ਬਾਰੇ ਦੱਸਣਾ ਹੋਏਗਾ। ਇਸ ਤੋਂ ਬਾਅਦ 3 ਕਵੀ ਦਿੱਤੇ ਹੋਣਗੇ, ਉਹਨਾਂ ਵਿੱਚੋਂ ਤੁਸੀਂ ਚੂਜ਼ ਕਰਕੇ ਆਪਣਾ ਕਰਨਾ ਇੱਕ ਇੱਕ ਕਾਵਿ ਸੰਗ੍ਰਹਿ ਦੇ ਹਵਾਲੇ ਨਾਲ। ਠੀਕ ਹੈ, ਹੁਣ ਆਪਾਂ ਪੜ੍ਹਦੇ ਹਾਂ ਕਿ ਜਿਹੜਾ ਕੀ ਮਿਲੇਗਾ ਉਹ 'ਚ ਖੁੱਲ੍ਹੇ ਮੈਦਾਨ ਕਵਿਤਾ ਤੁਸੀਂ ਪੜ੍ਹਨੀ ਹੈ, ਜੋ ਕਿ ਪ੍ਰੋਫੈਸਰ ਪੂਰਨ ਸਿੰਘ ਦੀ ਹੈ, ਲਾਹੌਰ ਪਬਲਿਸ਼ ਦੁਆਰਾ ਕੀਤੀ ਗਈ ਹੈ। ਅਤੇ ਦੂਸਰੀ ਜਿਹੜੀ ਕਵਿਤਾ ਹੈਗੀ ਮੇਰੀ ਚੋਣਵੀਂ ਕਵਿਤਾ, ਮੋਹਨ ਸਿੰਘ ਦੁਆਰਾ ਲਿਖੀ ਗਈ ਹੈ, ਆਰਸੀ ਪਬਲਿਸ਼ਰ ਦੁਆਰਾ ਦਿੱਲੀ ਤੋਂ ਹੈ। ਸੁਗੰਧ ਸਮੀਰ ਬਾਬਾ ਬਲਵੰਤ ਦੁਆਰਾ ਲਿਖੀ ਗਈ ਹੈ। ਇਸ ਦੇ ਉੱਤੇ ਇਹਨਾਂ ਕਵਿਤਾ ਦੇ ਉੱਤੇ ਤੁਸੀਂ ਟੋਟਲ ਟਿੱਪਣੀਆਂ ਕਰਨੀਆਂ, ਜੋ ਕਿ ਆਪਾਂ ਪਹਿਲੇ ਨੋਵਲ 'ਤੇ ਕਰਦੇ ਹਾਂ, ਐਤਕੀ ਆਪਾਂ ਨੂੰ ਕਵਿਤਾ ਦੇ ਉੱਤੇ ਆ ਚੁੱਕੀ ਹੈ। ਠੀਕ ਹੈ, ਇਹ ਤੁਹਾਡਾ ਹੋ ਗਿਆ ਸਿੰਪਲ। ਜਿਹਨਾਂ ਨੇ ਕਵਿਤਾ ਦਾ ਆਪਸ਼ਨ ਲੈਣਾ ਹੈ ਪੰਜਾਬੀ ਕਵਿਤਾ ਦਾ, ਉਹ ਇਹਨਾਂ ਲਈ ਇੰਨਾ ਇਹ ਸਬਜੈਕਟ ਆ, ਤੁਹਾਨੂੰ ਇਹ ਕਵਿਤਾਵਾਂ 3 ਕਰਨੀਆਂ ਪੈਣਗੀਆਂ। ਠੀਕ ਹੈ, ਮਤਲਬ ਇਹਦੇ ਲਈ ਕਿਹੜੇ ਕਿਹੜੇ ਕਵੀ ਕਰਨੇ ਆ ਤੁਸੀਂ, ਪ੍ਰੋਫੈਸਰ ਪੂਰਨ ਸਿੰਘ, ਮੋਹਨ ਸਿੰਘ, ਬਾਬਾ ਬਲਵੰਤ, ਸਿੰਪਲ। ਠੀਕ ਹੈ, ਦੂਸਰਾ ਜਿਹੜਾ ਤੁਹਾਡਾ ਹੈਗਾ ਹੈ ਅਗਲਾ ਆਧੁਨਿਕ ਪੰਜਾਬੀ ਬਿਰਤਾਂਤ ਕਵਿਤਾ, ਇਹਦੇ ਲਈ ਜਿਹੜੇ ਤੁਹਾਨੂੰ ਉਹੀ ਆ ਪਹਿਲੇ ਸਿਧਾਂਤਕ ਇਤਿਹਾਸਕ ਪ੍ਰਵਿਰਤੀ ਆ, ਸੇਮ ਹੀ ਜੋ ਉੱਪਰ ਹੈ ਉਹਦਾ ਹੀ ਮਤਲਬ ਤੁਹਾਨੂੰ ਪਹਿਲੇ ਯੂਨਿਟ ਦੇ ਵਿੱਚ ਉਹ ਆ ਜਾਏਗਾ। ਦੂਜੇ ਦੇ ਵਿੱਚ 2 ਆਧੁਨਿਕ ਪੰਜਾਬੀ ਕਵੀਆਂ ਦੀ ਇੱਕ ਇੱਕ ਬਿਰਤਾਂਤ ਰਚਨਾ, ਉਹਦੇ ਵਿੱਚ 3 ਸੀ, ਇਹਦੇ ਵਿੱਚ 2 ਹੈ। ਠੀਕ ਹੈ, ਕਿਹੜੇ ਕਿਹੜੇ ਇਹਦੇ ਵਿੱਚ ਦਿੱਤੇ ਤੁਹਾਨੂੰ ਜਿਹੜੇ ਕਵੀ, ਪ੍ਰੋਫੈਸਰ ਪੂਰਨ ਸਿੰਘ, ਇਹਨਾਂ ਦੀ ਪੂਰਨ ਨਾਥ ਜੋਗੀ ਪੜ੍ਹਨੀ ਆ ਤੁਸੀਂ। ਠੀਕ ਹੈ, ਸ਼ਿਵ ਕੁਮਾਰ ਦੀ ਲੂਣਾ, ਮੇਰੇ ਅਕੋਰਡਿੰਗ ਤੁਸੀਂ ਇਹ ਵਾਲਾ ਸਬਜੈਕਟ ਲੈ ਲਓਗੇ ਤਾਂ ਜ਼ਿਆਦਾ ਬੈਨੀਫਿਸ਼ੀਅਲ ਆ ਤੁਹਾਡੇ ਲਈ, ਕਿਉਂਕਿ ਇਹਦੇ ਵਿੱਚ ਇੱਕ ਤਾਂ ਇੱਕ ਕਵਿਤਾ ਕਵੀ ਘੱਟ ਗਿਆ। ਠੀਕ ਹੈ, ਪਰ ਇਹਦੇ ਵਿੱਚ ਜਿਹੜਾ ਫਸਟ ਯੂਨਿਟ ਆ ਤੁਹਾਨੂੰ ਉਹਦੇ ਅਕੋਰਡਿੰਗ ਕਰਨਾ ਪਏਗਾ। ਠੀਕ ਹੈ, ਇਹਦੇ ਵਿੱਚ ਪੂਰਨ ਨਾਥ ਜੋਗੀ ਆ, ਉਹ ਵੀ ਸਿੰਪਲ ਹੈ, ਲੂਣਾ ਵੀ ਸਿੰਪਲ ਹੈ, ਜਿੰਨਾ ਬਾਕੀ ਤੁਹਾਡੇ ਉੱਤੇ ਆ ਤੁਸੀਂ ਕਿਹੜਾ ਲੈਣਾ ਆ। ਠੀਕ ਹੈ, ਮੇਰੀ ਪ੍ਰੈਫਰੈਂਸ ਦੇ ਅਕੋਰਡਿੰਗ ਤੁਹਾਨੂੰ ਬਿਰਤਾਂਤ ਕਵਿਤਾ ਲੈਣੀ ਚਾਹੀਦੀ ਹੈ। ਠੀਕ ਹੈ।
फिर नेक्स्ट ਤੁਹਾਡਾ ਲਾਸਟ ਜਿਹੜਾ ਤੁਸੀਂ ਚੂਜ਼ ਕਰਨਾ ਹੈ ਫੋਰਥ ਸਬਜੈਕਟ, ਮਤਲਬ ਕਿ ਪਰਚਾ 12ਵਾਂ ਲਾਸਟ ਵਾਲਾ। ਇਹਦੇ ਵੀ ਦੋ ਆਪਸ਼ਨ ਆ ਜਾਣਗੇ ਜਿਵੇਂ ਹਰ ਵਾਰ ਦੀ ਤਰ੍ਹਾਂ ਹੁੰਦਾ। ਵੈਸੇ ਤਾਂ ਪਿਛਲੀ ਵਾਰ ਜਿੱਦਾਂ ਕਵਿਤਾ ਤੇ ਪਹਿਲੇ ਥਰਡ ਦੇ ਵਿੱਚ ਕਵਿਤਾ ਹੁੰਦੀ ਹੁੰਦੀ ਸੀ ਫਿਰ ਨਾਵਲ, ਹੁਣ ਐਤਕੀ ਕਵਿਤਾ ਤੇ ਨਾਟਕ ਦੇ ਵਿੱਚ ਆ ਤੁਹਾਨੂੰ। ਇਹ ਜਿਹੜਾ ਆਪਸ਼ਨਲ ਸਬਜੈਕਟ ਹੈ ਪੰਜਾਬੀ ਨਾਟਕ ਤੇ ਰੰਗਮੰਚ ਭਾਗ ਪਹਿਲਾ ਆ, ਠੀਕ ਹੈ, ਅਧਿਐਨ ਕਰਨਾ ਉਸਦਾ। ਇਹਦੇ ਵਿੱਚ ਕੀ ਆਪਸ਼ਨ ਪਹਿਲੇ ਦੇ ਵਿੱਚ ਤੁਸੀਂ ਕੀ ਲੈ ਸਕਦੇ ਹੋ, ਕੀ ਹੈ ਇਹਦੇ ਵਿੱਚ ਪੰਜਾਬੀ ਨਾਟਕ ਤੇ ਰੰਗਮੰਚ ਦਾ ਸਿਧਾਂਤ ਇਤਿਹਾਸ ਪ੍ਰਵਿਰਤੀ, ਇੱਕ ਹੋ ਗਿਆ ਇੱਕ ਟੋਪਿਕ, ਤੇ ਤਿੰਨ ਨਾਟਕਕਾਰ ਦਿੱਤੇ ਹੋਣਗੇ, ਉਹਨਾਂ ਦਾ ਇੱਕ ਇੱਕ ਨਾਟਕ ਦਿੱਤਾ ਹੋਗਾ, ਉਸ ਬਾਰੇ ਪੜ੍ਹਨਾ। ਕਿਹੜੇ ਕਿਹੜੇ ਨਾਟਕ ਆ, ਬਲਵੰਤ ਗਾਰਗੀ ਦਾ ਹੈਗਾ ਆ ਲੋਹਾ ਕੁੱਟ, ਕਪੂਰ ਸਿੰਘ ਦਾ ਰਾਣੀ ਕੋਕਿਲਾ, ਅਜਮੇਰ ਸਿੰਘ ਔਲਖ ਦਾ ਚਨਾ ਦੇ ਪਾਣੀ, ਠੀਕ ਹੈ। ਇਹ ਤਿੰਨ ਨੇ ਤੁਹਾਨੂੰ, ਬਲਵੰਤ ਗਾਰਗੀ ਦਾ, ਕਪੂਰ ਸਿੰਘ ਘੁੰਮਣਾ ਦਾ, ਅਜਮੇਰ ਸਿੰਘ ਔਲਖ ਦਾ, ਠੀਕ ਹੈ। ਲੋਹਾ ਕੁੱਟ, ਰਾਣੀ ਕੋਕਿਲਾ, ਚਨਾ ਦੇ ਪਾਣੀ, ਇਹ ਮੋਸਟਲੀ ਸਭ ਨੇ ਪੜ੍ਹਿਆ ਹੀ ਹੋਏਗਾ। ਇਹ ਜਿਹੜਾ ਫਸਟ, ਜਿਨ੍ਹਾਂ ਨੇ ਫਸਟ ਇਹੀ ਵੱਲ ਲੈਣਾ ਹੈ ਨਾਟਕ ਤੇ ਰੰਗਮੰਚ ਦਾ ਧਿਆਨ, ਉਹਨਾਂ ਨੂੰ ਇਹ ਤਿੰਨ ਕਰਨੇ ਪੈਣਗੇ। ਤੇ ਜਿਹੜਾ ਅਗਲਾ ਹੈ ਪੰਜਾਬੀ ਵਿੱਚ ਅਨੁਵਾਦਿਤ ਵਿਸ਼ਵ ਨਾਟਕ, ਵਿਸ਼ਵ ਨਾਟਕ, ਠੀਕ ਹੈ, ਮਤਲਬ ਕਿ ਇਹਦੇ ਵਿੱਚ ਤੁਹਾਨੂੰ ਸ਼ਾਇਦ ਮੇ ਬੀ ਬ੍ਰਿਟਿਸ਼ ਬਾਹਰਲੇ ਨਾਟਕ ਆ ਜਾਣ। ਇਹਦੇ ਵਿੱਚ ਤੁਹਾਨੂੰ ਪਹਿਲਾਂ ਕਿਹੜਾ ਕਰਨਾ ਪਏਗਾ, ਦੁਖਾਂਤ ਸੁਖਾਂਤ ਨਾਟਕਾਂ ਦੇ ਲੱਛਣ, ਮਤਲਬ ਦੁਖਾਂਤ ਤੇ ਸੁਖਾਂਤ ਨਾਟਕਾਂ ਬਾਰੇ ਤੁਹਾਨੂੰ ਗੱਲ ਕਰਨੀ ਪਏਗੀ। ਫਸਟ ਯੂਨਿਟ ਦੇ ਵਿੱਚ ਨਾਟ ਸਿਧਾਂਤ ਦੱਸਣੇ ਹੋਣਗੇ ਕਿਹੜੇ। ਫਿਰ ਯੂਨਾਨੀ, ਉਹੀ ਹੈ ਜਿਹੜੇ ਬਾਹਰਲੇ ਵਿਸ਼ਵ, ਮਤਲਬ ਕਿ ਇੰਟਰਨੈਸ਼ਨਲ, ਯੂਨਾਨੀ ਅੰਗਰੇਜ਼ੀ ਸੰਸਕ੍ਰਿਤੀ ਵਿੱਚ ਇੱਕ ਅਨੁਵਾਦਿਤ ਨਾਟਕ, ਠੀਕ ਹੈ, ਜਿਹੜੇ ਕਿ ਅਨੁਵਾਦਿਤ ਨੇ, ਟਰਾਂਸਲੇਟ ਨਾਟਕ ਨੇ, ਉਹਨਾਂ ਬਾਰੇ ਗੱਲ ਕਰਨੀ ਹੋਏਗੀ ਕਿਹੜੇ ਹੈ। ਸੋਫੋਕਲੀਜ਼ ਦਾ ਜਿਹੜਾ ਆ ਰਾਜਾ ਐਡੀਸਨ, ਸੋਰੀ ਸੋਫੋਕਲੀਜ਼ ਦਾ ਰਾਜਾ ਐਡੀਪਸ, ਐਡੀਪਸ ਬਾਰੇ ਤੁਸੀਂ ਗੱਲ ਕਰਨੀ ਹੈ। ਫਿਰ ਸ਼ੇਕਸਪੀਅਰ ਦੇ ਮੈਕਬਲ ਨਾਟਕ ਉੱਤੇ ਗੱਲ ਕਰਨੀ ਹੈ, ਕਾਲੀਦਾਸ ਦੀ ਸ਼ਕੁੰਤਲਾ ਉੱਤੇ, ਠੀਕ ਹੈ। ਅਨੁਵਾਦਿਤ ਕਿਹਨਾਂ ਵੱਲੋਂ ਨੇ, ਇਹ ਪ੍ਰੋਫੈਸਰ ਮੋਹਨ ਸਿੰਘ ਵੱਲੋਂ ਅਨੁਵਾਦਿਤ ਹੈ ਰਾਜਾ ਐਡੀਪਸ, ਤੇ ਮੈਕਬਥ ਜੋ ਹੈ ਅਨੁਵਾਦ ਹੈ ਡਾਕਟਰ ਗੋਪਾਲ ਸਿੰਘ ਦੁਆਰਾ, ਸ਼ਕੁੰਤਲਾ ਜੋ ਅਨੁਵਾਦ ਹੈ ਨਿਹਾਲ ਸਿੰਘ ਰਸ ਦੁਆਰਾ, ਠੀਕ ਹੈ। ਇਹ ਤੁਹਾਡੇ ਟੋਪਿਕ ਨੇ, ਇਹ ਤੁਹਾਡੇ ਸਾਰੇ ਚਾਰ ਜੋ ਕੀ ਹੈ ਟੋਪਿਕ ਹੋ ਚੁੱਕੇ ਨੇ। ਇਹ ਚਾਰ ਸਬਜੈਕਟ ਤੁਸੀਂ ਕਰਨੇ ਹੈ ਆਪਣੇ ਥਰਡ ਸਮੈਸਟਰ ਦੀ ਤਿਆਰੀ ਲਈ, ਤਾਂ ਮੇਰੀ ਅਕੋਰਡਿੰਗ ਤਿਆਰੀ ਕਰ ਲਓ। ਇਹ ਪੇਪਰ ਇੰਨਾ ਜ਼ਿਆਦਾ ਔਖਾ ਨਹੀਂ ਹੈ, ਜੋ ਕਿ ਫੋਰਥ ਸਮੈਸਟਰ ਆ ਉਹ ਤੁਹਾਡਾ ਬਹੁਤ ਔਖਾ ਹੋਏਗਾ। ਫੋਰਥ ਸਮੈਸਟਰ ਦੀ ਤਿਆਰੀ ਤੁਹਾਨੂੰ ਚੰਗੀ ਤਰ੍ਹਾਂ ਕਰਨੀ ਪਏਗੀ। ਇਸਦਾ ਵੀ ਜੋ ਫਸਟ ਟੋਪਿਕ ਹੈ, ਫਸਟ ਸਬਜੈਕਟ ਹੈ, ਉਹ ਥੋੜਾ ਡਿਫੀਕਲਟ ਹੈ, ਉਹਦੇ ਉੱਤੇ ਤੁਹਾਨੂੰ ਧਿਆਨ ਦੇਣਾ ਆ। ਬਾਕੀ ਦੇ ਜੋ ਹੈਗੇ ਆ ਉਹ ਸਹੀ ਹੈ, ਮਤਲਬ ਪੜ੍ਹੇ ਹੋਏ ਨੇ, ਉੱਤੇ ਮਿਹਨਤ ਤੁਹਾਡੀ ਆਪਣੀ ਹੀ ਹੈ, ਕਿਉਂਕਿ ਤੁਹਾਨੂੰ ਆਪਣੀ ਕਵਿਤਾਵਾਂ ਪੜ੍ਹਨੀਆਂ ਹੋਣਗੀਆਂ, ਨਾਟਕ ਪੜ੍ਹਨੇ ਹੋਣਗੇ, ਠੀਕ ਹੈ, ਤੇ ਉਹਨਾਂ ਦੇ ਜਿਹੜੇ ਰਾਈਟਰਸ ਨੇ, ਇੱਕ ਪੋਇਟ ਨੇ, ਉਹਨਾਂ ਬਾਰੇ ਪੜ੍ਹਨਾ ਹੋਏਗਾ। ਸੋ ਇਹ ਸਾਡਾ ਟੋਪਿਕ ਸੀ, ਇਹ ਸਾਡੇ ਚਾਰ ਸਬਜੈਕਟ ਹੋ ਚੁੱਕੇ ਨੇ, ਇਹ ਤੁਹਾਡਾ ਸਿਲੇਬਸ ਹੈ। ਇਸ ਸਿਲੇਬਸ ਨੂੰ ਅਗਰ ਤੁਸੀਂ ਚਾਹੋ ਤਾਂ ਮੇਰੀ PDF ਵੀ ਬਣਾ ਕੇ ਤੁਹਾਡੇ ਨੀਚੇ ਲਿੰਕ ਪਾ ਦਿੰਦੀ ਹਾਂ, ਤਾਂ ਤੁਸੀਂ ਉਸਨੂੰ ਆਰਾਮ ਨਾਲ ਲੈ ਸਕਦੇ। ਥੈਂਕ ਯੂ, ਪਲੀਜ਼ ਵੀਡੀਓ ਨੂੰ ਲਾਈਕ ਤੇ ਸ਼ੇਅਰ ਸਬਸਕ੍ਰਾਈਬ ਕਰੋ। ਥੈਂਕ ਯੂ, ਬਾਏ ਬਾਏ, ਸਟੇ ਟਿਊਨਡ।